अगर साडा ये चैनल तुसी अजे तक सबसक्राइब नहीं किया है तो इस नूं तुरंत स्क्रीन दे दिखाए अनुसार सबसक्राइब कर लो अते घंटी दे निशान नूं भी दबा दिओ ताकि जदों भी असी कोई वीडियो अपलोड करिए तां तुहानूं पता लग सके। नमस्कार जी, मैं हाँ बलविंदर हाली ते तुसी देख रहे हो पंजाब डायरी। देश विदेश के दर्शकों का स्वागत करते हैं ते शुरू करते हैं आज दा प्रोग्राम। पहला चोणवीं खबरां, रेते की नजायज खुदाई खिलाफ सख्त हुई सरकार। 14 जिलों के अधिकारियों नूं नजायज खनन रोकण दे हुकम। हरियाणा ने आख्या SYL दे पानी की हर बूंद लैके रहांगे। गांधी परिवार ते वरे सुखबीर बादल। फरीदकोट विखे आम आदमी पार्टी के विधायक ते ADC विच तकरार दा मामला गरमाया। पंजाब दे चार शहर दुनिया के सब तो वध प्रदूषित शहरां विच शामिल। हरियाणा दे सेहत मंत्री अनिल विज दे भतीजे ते नायब सैनी दे नजदीकी समेत चारां ते ठगी दा केस दर्ज। मुख्यमंत्री दे मुख सकत्तर ने अध्यापकां नूं आख्या, पक्क्या होणा है तां 10,300 तीन साल तक करो काम। मीटिंग बेनतीजा, अज विधायकां नूं देणगे धक्केशाही अवार्ड। थाणियां विच CCTV पंजाब नूं चिड़क, हरियाणा की कीती प्रशंसा। सीरिया ते कुल आलम की सुख शांति लई अरदास। हुण खबरां दी विस्थार। बरनाला तो खबर, धार्मिक ग्रंथां दी बेअदबी दे मामलों की जांच लई पंजाब सरकार वालों बनाए जस्टिस रणजीत सिंह परतालिया कमीशन ने जिला बरनाला का दौरा किया। इन्हां मामलों संबंधी गवाहां दे बयान कलमबद्ध कीते। इस कमीशन की अगवाई पंजाब हरियाणा हाई कोर्ट के सबका जस्टिस जस्टिस रणजीत सिंह कर रहे ने। कमीशन ने पहला तपा ते पिंड उगोके विच बेअदबी मामलों की जांच की। इस मगरों कमिश्नर वालों नेड़े शीता माता मंदिर ते होर थावां दे दौरे किए गए। दूजे बन्ने चंडीगढ़ तो खबर, पंजाब च बेअदबी दीआं घटनावां लई साबका उप मुख्यमंत्री सुखबीर सिंह बादल वालों झूठा ते गुमराहकुन प्रचार करन दा दोष लाउंदिआं जस्टिस रणजीत सिंह कमीशन ने उन्हां नूं कमिशन कोल पेश होण दा इक होर मौका दित्ता है। सुखबीर बादल नूं भेजे ताज़े पत्र च जस्टिस सेवा मुक्त रणजीत सिंह ने कहा है कि उन्हां यानी सुखबीर बादल वालों भेजे गए पहले पत्र के सार तो जापता है कि गूढ़ी साजिश तो जाणू ने उन्हां सुखबीर बादल नूं 16 मार्च तक जवाब देण दा समां दिता है। चंडीगढ़ तो खबर, पंजाब ते हरियाणा हाई कोर्ट ने डेरे नाल संबंधित चल रहे एक मामले च डेरा प्रेमी डॉक्टर पंकज गुप्ता नूं अंतरिम जमानत वधा दित्ती है। CBI कहिंदी है इह केस मानवी कदरां कीमतां दे बिल्कुल उल्ट ते क्रूरता दे दायरे विच आउंदा है, जिस तहत भोले भाले श्रद्धालुआं नूं नमर्द बना के उन्हां दी जिंदगी नाल खिलवाड़ कीता जांदा रहा। CBI कहिंदी है कि डॉक्टर डेरा मुखी दे कहण ते भोले भाले श्रद्धालुआं दे ऑपरेशन करके उन्हां दी जिंदगी तबाह करदा रहा। ਮੋਗਾ ਤੋਂ ਖਬਰ, ਬਰਨਾਲਾ ਵਿੱਚ BTECH ਸਿਵਲ ਇੰਜੀਨੀਅਰ ਕਰ ਰਹੇ ਇੱਕ ਨੌਜਵਾਨ ਨੂੰ ਉਸਦੇ ਮਮੇਰੇ ਭਰਾ ਨੇ ਭੈਣ ਨੂੰ ਅਸ਼ਲੀਲ ਮੈਸੇਜ ਭੇਜਣ ਦੇ ਸ਼ੱਕ 'ਚ ਪਹਿਲਾਂ ਨੰਗਾ ਕਰਕੇ ਉਹਦੀ ਕੁੱਟਮਾਰ ਕੀਤੀ ਅਤੇ ਵੀਡੀਓ ਬਣਾਈ, ਫਿਰ ਬਾਘਾ ਪੁਰਾਣਾ ਨੇੜੇ ਨਹਿਰ ਵਿੱਚ ਲਿਆ ਕੇ ਕਤਲ ਕਰਕੇ ਉਸਦੀ ਲਾਸ਼ ਨਹਿਰ ਵਿੱਚ ਸੁੱਟ ਦਿੱਤੀ। ਹਾਲੇ ਉਸਦੀ ਲਾਸ਼ ਨਹੀਂ ਲੱਭੀ। ਪੰਜਾਬ ਦੇ ਮੁੱਖ ਮੰਤਰੀ ਨੇ 14 ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ, ਜ਼ਿਲ੍ਹਾ ਪੁਲਿਸ ਮੁਖੀ ਅਤੇ ਖਨਣ ਵਿਭਾਗ ਦੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਕਿਸੇ ਵੀ ਕੀਮਤ 'ਤੇ ਰੇਤੇ ਦੀ ਨਜਾਇਜ਼ ਖੁਦਾਈ ਨਾ ਹੋਣ ਦਿੱਤੀ ਜਾਵੇ। ਕੁਝ ਦਿਨ ਪਹਿਲਾਂ ਮੁੱਖ ਮੰਤਰੀ ਨੇ ਜ਼ਿਲ੍ਹਿਆਂ ਦੇ ਸਿਵਲ ਅਤੇ ਪੁਲਿਸ ਅਧਿਕਾਰੀਆਂ ਨੂੰ ਹੁਕਮ ਜਾਰੀ ਕੀਤੇ ਸਨ ਕਿ ਗੁੰਡਾ ਟੈਕਸ 'ਤੇ ਰੇਤੇ ਦੀ ਨਜਾਇਜ਼ ਖੁਦਾਈ ਰਕਾਈ ਜਾਵੇ। ਬਠਿੰਡਾ ਵਿੱਚ ਹਾਲ ਦੀ ਘੜੀ ਗੁੰਡਾ ਟੈਕਸ ਤਾਂ ਰੁਕ ਗਿਆ, ਪਰ ਸੰਬੰਧਿਤ ਕੰਪਨੀ ਨੇ ਬਠਿੰਡਾ ਤੇਲ ਸੋਧ ਕਾਰਖਾਨੇ ਦੀ ਉਸਾਰੀ ਰਾਹੀਂ ਲਈ ਰੇਲਾਂ ਰਾਹੀਂ ਰੇਤਾ ਮੰਗਾਉਣ ਦਾ ਪ੍ਰਬੰਧ ਕਰ ਲਿਆ। ਮੁੱਖ ਮੰਤਰੀ ਨੇ ਆਖਿਆ ਕਿ ਨਜਾਇਜ਼ ਖੁਦਾਈ ਜੋ ਵੀ ਕਰਦਾ ਹੋਵੇ ਉਸ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਵਿਜਾਰਤ ਦੀ ਸਬ ਕਮੇਟੀ ਵੀ ਬਣਾਈ ਗਈ ਹੈ। ਇਹ ਸਬ ਕਮੇਟੀ ਖਨਣ ਐਕਟ ਵਿਚਲੀਆਂ ਕਮੀਆਂ ਦੂਰ ਕਰਨ ਲਈ ਜ਼ਰੂਰੀ ਸੁਝਾਅ ਦੇਵੇਗੀ ਅਤੇ ਰਿਪੋਰਟ ਦੇਣ ਤੋਂ ਪਹਿਲਾਂ ਅਧਿਕਾਰੀਆਂ ਅਤੇ ਰੇਤ ਖੱਡਾਂ ਦੇ ਠੇਕੇਦਾਰਾਂ ਦਾ ਪੱਖ ਵੀ ਸੁਣੇਗੀ ਪੰਜਾਬ ਵਿੱਚ ਹੋ ਰਹੇ ਰੇਤੇ ਦੀ ਨਜਾਇਜ਼ ਖੁਦਾਈ ਬਾਰੇ। ਮੀਟਿੰਗ ਵਿੱਚ ਅਜੇ ਕਈ ਮਾਮਲੇ ਪੇਸ਼ ਕੀਤੇ ਗਏ, ਪਰ ਮੁੱਖ ਮੰਤਰੀ ਦਫ਼ਤਰ ਦੇ ਅਧਿਕਾਰੀਆਂ ਨੇ ਕਿਹਾ ਕਿ ਉਹ ਨਜਾਇਜ਼ ਖਣਨ ਵਾਲਿਆਂ ਨੂੰ ਨੱਥ ਪਾਉਣ ਦਾ ਕੰਮ ਕਰਨ। ਉਹਨਾਂ ਆਖਿਆ ਕਿ ਨਜਾਇਜ਼ ਖੁਦਾਈ ਕਰਨ ਵਾਲਿਆਂ ਨੂੰ ਛਾਪਾਮਾਰ ਟੀਮਾਂ ਦੇ ਪਹੁੰਚਣ ਤੋਂ ਪਹਿਲਾਂ ਭਜਾਉਣ ਬਾਰੇ ਰਿਪੋਰਟਾਂ ਵੀ ਮਿਲੀਆਂ। ਡੇਰਾ ਬੱਸੀ ਤਹਿਸੀਲ ਦੇ 3 ਅਧਿਕਾਰੀਆਂ ਨੂੰ ਫਾਰਗ ਕਰ ਦਿੱਤਾ ਹੈ। ਮੁੱਖ ਮੰਤਰੀ ਨੇ ਹੁਕਮ ਦਿੱਤਾ ਕਿ ਖੱਡਾਂ ਤੇ ਪ੍ਰਬੰਧਾਂ ਦੀ ਨਿਗਰਾਨੀ ਸਾਬਕਾ ਫੌਜੀ ਜਿਨ੍ਹਾਂ ਨੂੰ ਗਾਰਡੀਅਨ ਆਫ ਗਵਰਨੈਂਸ ਤਹਿਤ ਨੌਕਰੀਆਂ ਤੇ ਰੱਖਿਆ ਗਿਆ ਉਹ ਕਰਨਗੇ। ਅਧਿਕਾਰੀਆਂ ਨੇ ਸੁਝਾਅ ਦਿੱਤੇ ਕਿ ਟਿੱਪਰਾਂ ਤੇ GPS ਸਥਾਪਿਤ ਕੀਤੇ ਜਾਣ, ਖਣਨ ਵਾਲੀਆਂ ਥਾਵਾਂ ਦੀ ਵਿਗਿਆਨਿਕ ਨਿਸ਼ਾਨਦੇਹੀ ਕੀਤੀ ਜਾਵੇ, ਵਾਹਨਾਂ ਦੀ ਆਵਾਜਾਈ ਤੇ ਨਜ਼ਰ ਰੱਖੀ ਜਾਵੇ, ਨਾਜ਼ੁਕ ਥਾਵਾਂ ਤੇ ਵਾਈਫਾਈ ਆਧਾਰਿਤ CCTV ਕੈਮਰੇ ਸਥਾਪਿਤ ਕੀਤੇ ਜਾਣ, ਭਾਰ ਤੋਲਣ ਵਾਲੀਆਂ ਪਰਚੀਆਂ ਦੀ ਦੁਰਵਰਤੋਂ ਰੋਕਣ ਲਈ ਇਹਨਾਂ ਤੇ ਖੱਡਾਂ ਵਿੱਚੋਂ ਨਿਕਲਣ ਮੌਕੇ ਹੀ ਨਿਸ਼ਾਨੀ ਲਾ ਦਿੱਤੀ ਜਾਵੇ ਤਾਂ ਜੋ ਡਰਾਈਵਰ ਗੈਰ ਕਾਨੂੰਨੀ ਮਾਈਨਿੰਗ ਨਾ ਕਰ ਸਕਣ। ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਸੁਖਪਾਲ ਖਹਿਰਾ ਨੇ ਪੰਜਾਬ ਵਿੱਚ ਚੱਲ ਰਹੀ ਨਜਾਇਜ਼ ਮਾਈਨਿੰਗ ਰੋਕਣ ਲਈ ਸਰਕਾਰ ਨੂੰ ਪੂਰੀ ਤਰ੍ਹਾਂ ਫੇਲ ਦੱਸਿਆ। ਸੱਤਾਧਾਰੀ ਆਗੂ ਰਾਜ ਦੇ ਕੁਦਰਤੀ ਸੋਮਿਆਂ ਦੀ ਜੰਮ ਕੇ ਲੁੱਟ ਕਰ ਰਹੇ ਨੇ। ਖਹਿਰਾ ਨੇ ਦੋਸ਼ ਲਾਇਆ ਕਿ ਕਾਂਗਰਸ ਦੇ 11 ਵਿਧਾਇਕ ਤੇ ਇੱਕ ਮੰਤਰੀ ਨਜਾਇਜ਼ ਮਾਈਨਿੰਗ ਦਾ ਕਾਰੋਬਾਰ ਕਰ ਰਹੇ ਹੈ। ਉਹਨਾਂ ਆਖਿਆ ਕਿ ਕੈਪਟਨ ਮਾਈਨਿੰਗ ਮਾਫੀਆ ਵੱਲੋਂ ਕੀਤੀ ਜਾ ਰਹੀ ਲੁੱਟ ਦੇਖ ਕੇ ਹੈਰਾਨ ਤਾਂ ਜ਼ਰੂਰ ਹੈ, ਪਰ ਉਹਨਾਂ ਦੇ ਟਵੀਟ ਤੋਂ ਬਾਅਦ ਵੀ ਇਸ ਮਾਮਲੇ ਵਿੱਚ ਠੋਸ ਕਾਰਵਾਈ ਨਹੀਂ ਹੋਈ।
ਪੰਜਾਬ ਦੇ ਵਿੱਚ ਨਜਾਇਜ਼ ਮਾਈਨਿੰਗ ਨੂੰ ਲੈ ਕੇ ਭਾਵੇਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਹੈਲੀਕਾਪਟਰ ਰਾਹੀਂ ਸਾਰਾ ਦੌਰਾ ਕੀਤਾ, ਸਭ ਕੁਝ ਦੇਖਿਆ ਅਤੇ ਮੌਕੇ 'ਤੇ ਕਾਰਵਾਈ ਕਰਕੇ ਦੁਆਬੇ ਦੇ ਕੁਛ ਏਰੀਏ ਦੇ ਵਿੱਚ ਰਾਵੀ ਦਰਿਆ ਵਿੱਚੋਂ ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਸੀ ਉਹ ਰੋਕੀ ਹੈ। ਪਰ ਹਾਲੇ ਵੀ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਨਜਾਇਜ਼ ਮਾਈਨਿੰਗ ਦਾ ਧੰਦਾ ਉਸੇ ਤਰੀਕੇ ਬਾਦਸਤੂਰ ਜਾਰੀ ਹੈ। ਇਸ ਸੰਬੰਧੀ ਪੰਜਾਬ ਡਾਇਰੀ ਦੇ ਸਾਡੇ ਇੱਕ ਦਰਸ਼ਕ ਨੇ, ਸਾਡੇ ਪ੍ਰਸ਼ੰਸਕ ਨੇ ਇੱਕ ਵੀਡੀਓ ਬਣਾ ਕੇ ਭੇਜੀ ਹੈ ਜਿਹੜੀ ਦਿੱਲੀ ਨੈਸ਼ਨਲ ਹਾਈਵੇ 'ਤੇ ਬਿਲਕੁਲ ਨਾਲ ਡੇਰਾ ਬੱਸੀ ਦੇ ਨਜ਼ਦੀਕ ਨਜਾਇਜ਼ ਮਾਈਨਿੰਗ ਹੋ ਰਹੀ ਹੈ ਔਰ ਉੱਥੇ ਕੋਈ ਕਾਰਵਾਈ ਨਹੀਂ ਹੋ ਰਹੀ। ਉਹਨਾਂ ਮੰਗ ਕੀਤੀ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਹੋਰ ਵੀ ਹਿੱਸਿਆਂ ਦੇ ਵਿੱਚ ਨਜਾਇਜ਼ ਮਾਈਨਿੰਗ ਹੋ ਰਹੀ ਹੈ ਉੱਥੇ ਕਾਰਵਾਈ ਹੋਵੇ। ਲਓ ਤੁਸੀਂ ਵੀ ਦੇਖੋ ਇਹ ਵੀਡੀਓ ਕਿ ਕਿਸ ਤਰ੍ਹਾਂ ਹੋ ਰਹੀ ਹੈ ਉੱਥੇ ਨਜਾਇਜ਼ ਮਾਈਨਿੰਗ। ਜੋ ਚਰਨਦੇਵ ਸਿੰਘ ਮਾਨ ADC ਨੋਡਲ ਅਫਸਰ ਨੂੰ ਵੀ ਇਸ ਨਜਾਇਜ਼ ਮਾਈਨਿੰਗ ਸੰਬੰਧੀ ਔਰ SDM ਡੇਰਾ ਬੱਸੀ ਨੂੰ ਇਸ ਦੀ ਜੋ ਲਿਖਤੀ ਤੌਰ 'ਤੇ ਦਰਖਾਸਤਾਂ ਵੀ ਦਿੱਤੀਆਂ, ਪਰ ਇਹ ਨਜਾਇਜ਼ ਮਾਈਨਿੰਗ ਇਸ ਦੇ ਵਿੱਚੋਂ ਰੇਤਾ, ਬਜਰੀ, ਗਟਕਾ, ਖਣਿਜ ਪਦਾਰਥ ਕੱਢੇ ਜਾ ਰਹੇ ਹਨ ਬਿਨਾਂ ਮਨਜ਼ੂਰੀ ਤੋਂ। ਨੈਸ਼ਨਲ ਹਾਈਵੇ ਦੇ ਰੋਡ ਦੇ ਨੇੜੇ ਸਾਹਮਣੇ ਗ੍ਰੀਨ ਲੋਟਸ ਦਾ ਪ੍ਰੋਜੈਕਟ ਸਫੈਦੇ ਖੜ੍ਹੇ ਹਨ, ਇੱਧਰ ਮਾਇਆ ਗਾਰਡਨ ਦਾ ਪ੍ਰੋਜੈਕਟ ਦਿੱਲੀ ਹਾਈਵੇ ਰੋਡ ਜੋ ਕਿ ਸਰੇਆਮ ਚੱਲ ਰਿਹਾ। ਹੁਣ ਵੱਧਦੇ ਹਾਂ ਕੁਝ ਹੋਰ ਖ਼ਬਰਾਂ ਵੱਲ। ਪਟਿਆਲਾ ਦੇ ਥਾਣਾ ਕੋਤਵਾਲੀ ਪੁਲਿਸ ਨੇ ਹਰਿਆਣਾ ਦੇ ਸਿਹਤ ਮੰਤਰੀ ਅਨਿਲ ਵਿਜ ਦੇ ਭਤੀਜੇ ਗੌਰਵ ਵਿਜ ਅਤੇ ਰਾਜ ਮੰਤਰੀ ਨਾਇਬ ਸੈਣੀ ਦੇ ਨਜ਼ਦੀਕੀ ਰਣਧੀਰ ਸਿੰਘ ਸਮੇਤ ਚਾਰਾਂ ਖਿਲਾਫ਼ ਲੱਖਾਂ ਦੀ ਧੋਖਾਧੜੀ ਦਾ ਕੇਸ ਦਰਜ ਕੀਤਾ। ਫਿਲਹਾਲ ਇਸ ਮਾਮਲੇ ਵਿੱਚ ਕਿਸੇ ਦੋਸ਼ੀ ਦੀ ਗ੍ਰਿਫਤਾਰੀ ਨਹੀਂ। ਭਾਜਪਾ ਨੇਤਾ ਜਗਦੀਪ ਸੋਢੀ ਦੀ ਸ਼ਿਕਾਇਤ 'ਤੇ ਮਾਮਲਾ ਦਰਜ ਕੀਤਾ ਗਿਆ। ਪੁਲਿਸ ਮੁਤਾਬਕ ਅੰਬਾਲਾ ਪੁਲਿਸ ਨੂੰ ਜਗਦੀਪ ਸਿੰਘ ਨੇ ਬੀਤੇ ਸਾਲ ਸ਼ਿਕਾਇਤ ਦਿੱਤੀ ਸੀ, ਲੇਕਿਨ ਇਹ ਸ਼ਿਕਾਇਤ ਕੇਵਲ ਵਿਕਾਸਪੁਰੀ ਦੇ ਨਾਮ 'ਤੇ ਸੀ, ਮੰਤਰੀ ਦੇ ਕਿਸੇ ਵੀ ਰਿਸ਼ਤੇਦਾਰ ਦੇ ਨਾਮ ਨਹੀਂ ਸੀ। ਇਸ ਮਾਮਲੇ ਵਿੱਚ ਕੇਸ ਦਰਜ ਕੀਤਾ ਮਗਰੋਂ ਸ਼ਿਕਾਇਤਕਰਤਾ ਨੇ ਮੁੱਖ ਮੰਤਰੀ ਵਿੰਡੋ 'ਤੇ ਸ਼ਿਕਾਇਤ ਕਰਕੇ ਇਸ ਮਾਮਲੇ ਦੀ ਜਾਂਚ ਕਿਸੇ ਹੋਰ ਤੋਂ ਕਰਾਉਣ ਦੀ ਗੱਲ ਕਹੀ, ਜਿਸ 'ਤੇ ਜਾਂਚ ਕਰਾਉਣ ਦੇ ਕਰਨਾਲ ਪੁਲਿਸ ਕੋਲ ਗਏ ਸਨ। ਅੰਬਾਲਾ ਪੁਲਿਸ ਨੇ ਨਿਰਪੱਖ ਕਾਰਵਾਈ ਕਰਦਿਆਂ ਮਾਮਲਾ ਦਰਜ ਕੀਤਾ। ਅਨਿਲ ਵਿੱਚ ਹਰਿਆਣਾ ਦੇ ਸਿਹਤ ਮੰਤਰੀ ਦਾ ਕਹਿਣਾ ਕਿ ਮੈਨੂੰ ਇਸ ਮਾਮਲੇ ਦੀ ਜਾਣਕਾਰੀ ਨਹੀਂ, ਜੋ ਵੀ ਮਾਮਲੇ ਦੀ ਸੱਚਾਈ ਹੋਏਗੀ ਸਾਹਮਣੇ ਆਏਗੀ। ਪੰਜਾਬ ਸਰਕਾਰ ਨੇ ਠੇਕੇ 'ਤੇ ਕੰਮ ਕਰ ਰਹੇ ਅਧਿਆਪਕਾਂ ਨੂੰ ਸਪਸ਼ਟ ਸ਼ਬਦਾਂ ਵਿੱਚ ਆਖਿਆ ਕਿ ਜੇਕਰ ਉਹਨਾਂ ਨੇ ਪੱਕਿਆ ਹੋਣਾ ਤਾਂ 3 ਸਾਲ ਤੱਕ 10,300 ਰੁਪਇਆ ਪ੍ਰਤੀ ਮਹੀਨਾ 'ਤੇ ਕੰਮ ਕਰੋ। ਸਿੱਖਿਆ ਮੰਤਰੀ ਅਰੁਣਾ ਚੌਧਰੀ ਤੋਂ ਬਾਅਦ ਮੁੱਖ ਮੰਤਰੀ ਦੇ ਮੁੱਖ ਸਲਾਹਕਾਰ ਸੁਰੇਸ਼ ਕੁਮਾਰ ਦੇ ਨਾਲ ਅਧਿਆਪਕਾਂ ਦੀ ਮੀਟਿੰਗ ਬੇਨਤੀਜਾ ਰਹੀ। ਅਧਿਆਪਕ ਜਥੇਬੰਦੀਆਂ ਨੇ ਅੰਦੋਲਨ ਦੀ ਤਿਆਰੀ ਕਰ ਲਈ ਹੈ। ਸਿੱਖਿਆ ਵਿਭਾਗ ਨੇ ਵੱਖ ਵੱਖ ਕੈਟਾਗਰੀ ਦੇ ਠੇਕੇ ਦੇ ਆਧਾਰਿਤ ਟੀਚਰਾਂ ਲਈ ਫਰਮਾਨ ਜਾਰੀ ਕਰਤਾ ਕਿ ਜੇਕਰ ਉਹਨਾਂ ਨੇ ਪੱਕਿਆ ਹੋਣਾ ਤਾਂ 3 ਸਾਲ ਤੱਕ 10,300 ਰੁਪਇਆ ਪ੍ਰਤੀ ਮਹੀਨਾ 'ਤੇ ਕੰਮ ਕਰਨਾ ਹੋਏਗਾ। ਇਹਨਾਂ ਵਿੱਚ SSA, ਰਮਸਾ, ਕੰਪਿਊਟਰ, ਆਦਰਸ਼ ਅਤੇ ਮਾਡਲ ਸਕੂਲਾਂ ਦੇ ਵਿਦਿਆਰਥੀ ਅਤੇ ਵਿਸ਼ੇਸ਼ ਬੱਚਿਆਂ ਦੇ ਅਧਿਆਪਕਾਂ ਤੋਂ ਇਲਾਵਾ ਮਿਡ ਡੇ ਮੀਲ ਦੇ ਕਰਮਚਾਰੀ ਵੀ ਸ਼ਾਮਲ ਨੇ। ਨਾਰੀ ਦਿਵਸ ਵਿਸ਼ਵ ਪੱਧਰ ਉੱਤੇ ਮਨਾਇਆ ਗਿਆ। ਥਾਂ ਥਾਂ ਸੈਮੀਨਾਰ ਸਮਾਗਮ ਆਯੋਜਿਤ ਕੀਤੇ ਗਏ। ਨਾਰੀਆਂ ਦਾ ਮਾਣ ਸਨਮਾਨ ਕੀਤਾ ਗਿਆ। ਭਾਰਤ ਦੇ ਪ੍ਰਧਾਨ ਮੰਤਰੀ ਅਤੇ ਰਾਸ਼ਟਰਪਤੀ ਨੇ ਮੁਬਾਰਕਬਾਦ ਦਿੱਤੀ ਹੈ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਵੀ ਮੁਬਾਰਕਬਾਦ ਦਿੱਤੀ ਹੈ। ਇਸ ਮੌਕੇ ਸਵਾਲ ਪੈਦਾ ਹੁੰਦਾ ਕਿ ਸਾਡੇ ਭਾਰਤ ਵਿੱਚ ਔਰਤਾਂ ਸੁਰੱਖਿਅਤ ਹਨ? ਵੱਡਾ ਸਵਾਲ ਇੱਕ ਰਿਪੋਰਟ ਆਈ ਹੈ, ਕਮਲਜੀਤ ਸਿੰਘ ਬਨਵੈਤ ਲਿਖਦਾ ਹੈ ਚੰਡੀਗੜ੍ਹ ਤੋਂ। ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਕੋਲ ਔਰਤਾਂ ਉੱਤੇ ਤਸ਼ੱਦਦ ਦੀਆਂ ਸ਼ਿਕਾਇਤਾਂ ਦੀ ਗਿਣਤੀ ਵੱਧ ਰਹੀ ਹੈ। ਚਾਲੂ ਸਾਲ ਦੇ ਪਹਿਲੇ 2 ਮਹੀਨਿਆਂ ਦੌਰਾਨ 125 ਤੋਂ ਵੱਧ ਔਰਤਾਂ ਕਮਿਸ਼ਨ ਅੱਗੇ ਇਨਸਾਫ਼ ਲਈ ਦੁਹਾਈ ਪਾ ਚੁੱਕੀਆਂ ਨੇ। ਬੀਤੇ ਸਾਲ ਕਮਿਸ਼ਨ ਕੋਲ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੀਆਂ 10,964 ਸ਼ਿਕਾਇਤਾਂ ਆਈਆਂ ਸਨ, ਜਿਨ੍ਹਾਂ ਵਿੱਚੋਂ 682 ਔਰਤਾਂ ਨਾਲ ਜ਼ਿਆਦਤੀਆਂ ਦੀਆਂ। ਸਾਲ 2016 ਦੌਰਾਨ ਕਮਿਸ਼ਨ ਕੋਲ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੀਆਂ 11,162 ਸ਼ਿਕਾਇਤਾਂ ਦਾਇਰ ਕੀਤੀਆਂ ਗਈਆਂ ਸਨ, ਜਦਕਿ ਮਹਿਲਾਵਾਂ ਨਾਲ ਵਧੀਕੀਆਂ ਦੀਆਂ ਸਿਰਫ 493 ਸ਼ਿਕਾਇਤਾਂ ਸਨ। ਕਮਲਜੀਤ ਸਿੰਘ ਬਨਵੈਤ ਅੱਗੇ ਲਿਖਦਾ ਹੈ, ਉਸ ਤੋਂ 1 ਸਾਲ ਪਹਿਲਾਂ ਵੀ ਔਰਤਾਂ ਨਾਲ ਵਧੀਕੀਆਂ ਦੀਆਂ 618 ਸ਼ਿਕਾਇਤਾਂ ਮਿਲੀਆਂ, ਜਦਕਿ ਕੁੱਲ ਸ਼ਿਕਾਇਤਾਂ ਦੀ ਗਿਣਤੀ 15,986 ਸੀ। ਚਾਲੂ ਸਾਲ ਕਮਿਸ਼ਨ ਨੂੰ ਮਿਲੀਆਂ ਕੁੱਲ 945 ਸ਼ਿਕਾਇਤਾਂ 'ਚੋਂ 122 ਔਰਤਾਂ 'ਤੇ ਤਸ਼ੱਦਦ ਦੀਆਂ ਸਨ। ਕਮਿਸ਼ਨ ਦੇ ਹੋਂਦ ਵਿੱਚ ਆਉਣ ਤੋਂ ਬਾਅਦ 2008 ਵਿੱਚ ਔਰਤਾਂ ਨਾਲ ਵਧੀਕੀ ਦੀਆਂ ਸਭ ਤੋਂ ਵੱਧ 718 ਸ਼ਿਕਾਇਤਾਂ ਮਿਲੀਆਂ, ਪਰ ਉਦੋਂ ਕਮਿਸ਼ਨ ਨੂੰ ਮਿਲੀਆਂ ਕੁੱਲ ਸ਼ਿਕਾਇਤਾਂ ਦੀ ਗਿਣਤੀ 19,266 ਸੀ। ਕਮਿਸ਼ਨ 1997 ਨੂੰ ਹੋਂਦ ਵਿੱਚ ਆਇਆ ਸੀ। ਪਹਿਲੇ ਸਾਲ ਕਮਿਸ਼ਨ ਨੂੰ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੀਆਂ 90 ਸ਼ਿਕਾਇਤਾਂ ਮਿਲੀਆਂ ਸਨ। ਇਹਨਾਂ ਵਿੱਚੋਂ ਔਰਤਾਂ ਨਾਲ ਜ਼ਿਆਦਤਾਂ ਦੀ ਸਿਰਫ 1 ਸ਼ਿਕਾਇਤ ਸੀ। ਉਸ ਤੋਂ ਅਗਲੇ ਸਾਲ ਕੇਸਾਂ ਦੀ ਗਿਣਤੀ ਵੱਧਦੀ ਗਈ ਅਤੇ 987 ਹੋ ਗਈ ਅਤੇ ਔਰਤਾਂ ਨਾਲ ਸੰਬੰਧਿਤ 27 ਦਰਖਾਸਤਾਂ ਸਨ। ਔਰ ਜੇ ਗੱਲ ਕਰੀਏ ਸਾਲ 1999 ਦੀ ਤਾਂ ਔਰਤਾਂ ਨਾਲ ਜ਼ਿਆਦਤੀਆਂ 64 ਸ਼ਿਕਾਇਤਾਂ ਆਈਆਂ, ਜਦਕਿ ਕੁੱਲ ਕੇਸ ਵੱਧ ਕੇ 2134 ਹੋ ਗਏ। ਸਾਲ 2000 ਦੀ ਗੱਲ ਕਰੀਏ ਤਾਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੀਆਂ ਕੁੱਲ 426 ਸ਼ਿਕਾਇਤਾਂ 'ਚੋਂ 236 ਔਰਤਾਂ ਨਾਲ ਜ਼ਿਆਦਤੀਆਂ ਦੀਆਂ ਸਨ। ਸਾਲ 2001 ਦੌਰਾਨ ਇਹ ਗਿਣਤੀ ਕਰਨ ਵਾਰ 7520 ਅਤੇ 311 ਰਹੀ। ਸਾਲ 2002 'ਚ ਸ਼ਿਕਾਇਤਾਂ ਦੀ ਗਿਣਤੀ 8312 ਨੂੰ ਪੁੱਜੀ ਅਤੇ ਔਰਤਾਂ ਨਾਲ ਵਧੀਕੀਆਂ ਦੀਆਂ ਸ਼ਿਕਾਇਤਾਂ ਸਿਰਫ 190 ਰਹਿ ਗਈਆਂ। ਉਸ ਤੋਂ ਅਗਲੇ ਸਾਲ ਵੀ
11,572 ਸ਼ਿਕਾਇਤਾਂ ਤੋਂ ਔਰਤਾਂ ਨਾਲ ਵਧੀਕੇ ਨੇ ਸ਼ਿਕਾਇਤਾਂ ਸਿਰਫ 219 ਬਚੀਆਂ। ਸਾਲ 2004 'ਚ ਕੇਸਾਂ ਦੀ ਗੱਲ ਕਰੀਏ ਤਾਂ 16,927 ਤੱਕ ਉਛਾਲ ਆਇਆ, ਜਦਕਿ ਔਰਤਾਂ ਦੇ ਕੇਸ 523 ਸਨ। ਸਾਲ 2014 'ਚ ਔਰਤਾਂ ਨਾਲ ਵਧੀਕੀ ਨੇ ਦਰਖਾਸਤਾਂ 615, ਜਦਕਿ ਕੁੱਲ ਸ਼ਿਕਾਇਤਾਂ ਦੀ ਗਿਣਤੀ 615 ਸੀ। ਸਾਲ 2010 'ਚ ਜਦੋਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੀਆਂ ਸਭ ਤੋਂ ਵੱਧ 19,266 ਸ਼ਿਕਾਇਤਾਂ ਆਈਆਂ ਸਨ, ਤਾਂ ਔਰਤਾਂ ਦੀਆਂ ਵਧੀਕੀਆਂ ਦੀਆਂ ਸਿਰਫ 638 ਸ਼ਿਕਾਇਤਾਂ ਹੀ ਮਿਲੀਆਂ ਸਨ। ਕਮਿਸ਼ਨ ਕੋਲ ਆ ਰਹੀਆਂ ਦਰਖਾਸਤਾਂ 'ਚ ਘਰੇਲੂ ਝਗੜੇ ਅਤੇ ਪੁਲਿਸ ਜ਼ਿਆਦਤੀਆਂ ਦੇ ਦੁਖੜੇ ਜ਼ਿਆਦਾ ਭਾਰੂ ਹੈ। ਕਮਿਸ਼ਨ ਦੀ ਮਹਿਲਾ ਮੈਂਬਰ ਅਵਿਨਾਸ਼ ਕੌਰ ਵੈਦ ਕਹਿੰਦੀ ਹੈ ਕਿ ਔਰਤਾਂ ਵਿੱਚ ਜਾਗਰੂਕਤਾ ਔਰ ਵਧੇਰੇ ਪੜ੍ਹੇ ਲਿਖੇ ਹੋਣ ਕਾਰਨ ਪੁਰਸ਼ ਜ਼ਿਆਦਤੀਆਂ ਵਿਰੁੱਧ ਆਵਾਜ਼ ਉਠਾਉਣ ਦੀ ਹਿੰਮਤ ਆ ਗਈ ਹੈ। ਔਰਤਾਂ ਉੱਤੇ ਤਸ਼ੱਦਦ ਮਨੁੱਖੀ ਅਧਿਕਾਰ ਕਮਿਸ਼ਨ ਕੋਲ ਸ਼ਿਕਾਇਤਾਂ ਦੀ ਗਿਣਤੀ ਵਧੀ। ਇਹ ਪੂਰੀ ਪੂਰੀ ਅਸੀਂ ਅੰਕੜਿਆਂ ਸਮੇਤ ਸਾਲ ਦਰ ਸਾਲ ਰਿਪੋਰਟ ਪੇਸ਼ ਕੀਤੀ ਹੈ ਚੰਡੀਗੜ੍ਹ। ਵਾਸ਼ਿੰਗਟਨ ਦੀ ਐਨ ਜੀ ਓ ਈਕੋ ਸਿੱਖ ਦੀ ਪਹਿਲ 'ਤੇ 14 ਮਾਰਚ ਨੂੰ 18 ਦੇਸ਼ਾਂ ਵਿੱਚ ਵਿਸ਼ਵ ਸਿੱਖ ਵਾਤਾਵਰਨ ਦਿਵਸ ਮਨਾਇਆ ਜਾਏਗਾ। ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਗੁਰਤਗੱਦੀ ਦਿਵਸ 'ਤੇ 2010 ਵਿੱਚ ਵਿਸ਼ਵ ਸਿੱਖ ਵਾਤਾਵਰਨ ਦਿਵਸ ਮਨਾਉਣ ਦੀ ਸ਼ੁਰੂਆਤ ਕੀਤੀ ਗਈ ਸੀ। ਉਹ ਕੁਦਰਤ ਅਤੇ ਜਾਨਵਰਾਂ ਪ੍ਰਤੀ ਡੂੰਘੀ ਸੰਵੇਦਨਸ਼ੀਲਤਾ ਰੱਖਦੇ ਸਨ। ਉਹਨਾਂ ਵਾਤਾਵਰਨ ਦੀ ਦੇਖਭਾਲ ਦਾ ਸੰਕੇਤ ਦਿੱਤਾ ਸੀ। ਪਿਛਲੇ 8 ਸਾਲਾਂ ਵਿੱਚ 15 ਦੇਸ਼ਾਂ ਵਿੱਚ 4100 ਸੰਸਥਾਵਾਂ ਇਸ ਮਿਸ਼ਨ ਨਾਲ ਜੁੜ ਚੁੱਕੀਆਂ। ਸੰਸਥਾ ਦੀ ਕੋਸ਼ਿਸ਼ ਵਿੱਚ ਦਰਬਾਰ ਸਾਹਿਬ ਵਿੱਚ ਆਰਗੈਨਿਕ ਲੰਗਰ ਸ਼ੁਰੂ ਹੋਇਆ। ਪਿਛਲੇ ਹਫ਼ਤੇ ਪਲਾਸਟਿਕ ਦਾ ਇਸਤੇਮਾਲ ਬੰਦ ਕਰ ਦਿੱਤਾ ਗਿਆ। ਨਵੀਂ ਦਿੱਲੀ ਦੇ ਆਲ ਇੰਡੀਆ ਇੰਸਟੀਚਿਊਟ ਆਫ ਸਾਇੰਸਿਸ ਯਾਨੀ ਏਮਜ਼ ਵਿੱਚ ਜੇਕਰ ਤੁਸੀਂ ਯੂਰਿਨ, ਸਕਿਨ, ਕਿਡਨੀ, ਗਠੀਏ ਵਰਗੀ ਬਿਮਾਰੀ ਦਾ ਇਲਾਜ ਕਰਾਉਣਾ ਹੈ ਤਾਂ 1 ਸਾਲ ਤੱਕ ਇੰਤਜ਼ਾਰ ਕਰਨਾ ਪਏਗਾ। ਏਮਜ਼ ਵਿੱਚ ਸਰਜਰੀ ਨਹੀਂ, ਹੁਣ ਓਪੀਡੀ 'ਤੇ ਵੀ 1 ਸਾਲ ਤੋਂ ਜ਼ਿਆਦਾ ਦੀ ਵੇਟਿੰਗ ਹੈ। ਮਾਹਰ ਡਾਕਟਰਾਂ ਤੋਂ ਹੁਣ ਕਿਸੇ ਨਵੇਂ ਮਰੀਜ਼ ਨੂੰ ਡਾਕਟਰ ਤੋਂ ਅਪੁਆਇੰਟਮੈਂਟ ਨਹੀਂ ਮਿਲ ਸਕੇਗਾ। ਇਹਨਾਂ ਦੀ ਰਜਿਸਟ੍ਰੇਸ਼ਨ ਫੁੱਲ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਕਿ ਏਮਜ਼ ਵਿੱਚ ਇਹ ਹਾਲਾਤ ਆਨਲਾਈਨ ਅਪੁਆਇੰਟਮੈਂਟ ਸੁਵਿਧਾ ਸ਼ੁਰੂ ਕਰਨ ਦੀ ਵਜ੍ਹਾ ਨਾਲ ਹੋਏ ਨੇ। ਜ਼ਿਆਦਾ ਸਮੱਸਿਆ ਫਾਲੋਅਪ ਵਾਲੇ ਮਰੀਜ਼ਾਂ ਦੀ ਹੈ। ਏਮਜ਼ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਕਈ ਵਾਰ ਲੋਕ ਅਪੁਆਇੰਟਮੈਂਟ ਕਰਵਾ ਕੇ ਨਹੀਂ ਆਉਂਦੇ, ਇਸ ਲਈ ਹੁਣ ਐਡਵਾਂਸ ਵਿੱਚ 1 ਮਹੀਨੇ ਦੀ ਅਪੁਆਇੰਟਮੈਂਟ ਦਿੱਤੀ ਜਾਂਦੀ ਹੈ। ਕੇਵਲ 50% ਹੀ ਆਨਲਾਈਨ ਬੁਕਿੰਗ ਹੋਏਗੀ। 50% ਮਰੀਜ਼ਾਂ ਵਿੱਚੋਂ 30% ਏਮਜ਼ ਆ ਕੇ ਅਪੁਆਇੰਟਮੈਂਟ ਲੈਣ ਵਾਲਿਆਂ ਲਈ ਸਮਾਂ ਹੋਏਗਾ, ਬਾਕੀ 20% ਏਮਜ਼ ਦੇ ਅੰਦਰ ਰੈਫਰੈਂਸ ਦੇ ਲਈ ਹੋਏਗਾ। ਹਾਲਾਂਕਿ ਏਮਜ਼ ਅਗਲੇ ਸਾਲ ਤੱਕ ਦੀ ਵੇਟਿੰਗ ਦੀ ਵਜ੍ਹਾ ਨਹੀਂ ਦੱਸ ਸਕੀ। ਕੈਬਨਿਟ ਮੰਤਰੀ ਤੇ ਲੋਕ ਸਭਾ ਹਲਕਾ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਦੀ ਅਗਵਾਈ ਵਾਲੀ ਸਮਾਜਿਕ ਸੰਸਥਾ ਨੰਨੀ ਸ਼ਾਨੀ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਔਰਤ ਦਿਵਸ ਮੌਕੇ ਪੰਥ ਮਾਤਾ ਸਾਹਿਬ ਕੌਰ ਜੀ ਨੂੰ ਸਮਰਪਿਤ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਦੀਵਾਨ ਹਾਲ ਵਿੱਚ ਇਸਤਰੀ ਗੁਰਮਤਿ ਸਮਾਗਮ ਕਰਵਾਇਆ ਗਿਆ। ਸ਼੍ਰੀਮਤੀ ਬਾਦਲ ਨੇ ਸਿੱਖ ਇਤਿਹਾਸ ਵਿੱਚ ਮਾਤਾ ਗੁਜਰੀ, ਮਾਤਾ ਸਾਹਿਬ ਕੌਰ, ਮਾਈ ਭਾਗੋ ਵੱਲੋਂ ਪਾਏ ਪੂਰਨਿਆਂ ਤੇ ਬੀਬੀਆਂ ਨੂੰ ਪ੍ਰੇਰਣਾ ਲੈਣ ਦੀ ਅਪੀਲ ਕੀਤੀ ਤੇ ਆਖਿਆ ਕਿ ਅੱਜ ਜਿੱਥੇ ਸਿੱਖ ਬੱਚਿਆਂ ਵਿੱਚ ਪਤਿਤ ਪੁਣੇ ਦੀ ਹਨੇਰੀ ਵਗ ਰਹੀ ਹੈ, ਉੱਥੇ ਦਾਜ ਤੇ ਭਰੂਣ ਹੱਤਿਆ ਵਰਗੀਆਂ ਸਮਾਜਿਕ ਬੁਰਾਈਆਂ ਵੀ ਤੇਜ਼ੀ ਨਾਲ ਵੱਧ ਫੁੱਲ ਰਹੀਆਂ। ਇਹਨਾਂ ਬੁਰਾਈਆਂ ਨੂੰ ਰੋਕਣ ਤੇ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜਨਾ ਬੀਬੀਆਂ ਦੇ ਸਿਰ ਤੇ ਹੈ ਤੇ ਸਾਨੂੰ ਉਹਨਾਂ ਆਖਿਆ ਕਿ ਸਿੱਖ ਇਤਿਹਾਸ ਦੀਆਂ ਸਮੂਹ ਸਿੱਖ ਇਸਤਰੀ ਸ਼ਖਸੀਅਤਾਂ ਤੋਂ ਸੇਧ ਲੈਣੀ ਚਾਹੀਦੀ ਹੈ। ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਜੈਦਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਆਖਿਆ ਕਿ ਅਜਿਹੇ ਸਮਾਗਮ ਨਾਲ ਉਹ ਬੀਬੀਆਂ ਜੋ ਸਮਾਜਿਕ ਦਾਇਰੇ ਵਿੱਚ ਰਹਿ ਕੇ ਆਪਣੇ ਘਰੇਲੂ ਕੰਮਕਾਜ ਤੱਕ ਸੀਮਤ ਨੇ, ਉਹਨਾਂ ਨੂੰ ਨਵਾਂ ਬਲ ਮਿਲੇਗਾ। ਵਿਸ਼ਵ ਹਿੰਦੂ ਪਰਿਸ਼ਦ ਦੇ ਕੌਮਾਂਤਰੀ ਕਾਰਜਕਾਰੀ ਪ੍ਰਧਾਨ ਪ੍ਰਵੀਨ ਤੋਗੜੀਆ ਨੇ ਕਿਹਾ ਹੈ ਕਿ ਸੰਸਦ ਵਿੱਚ ਕਾਨੂੰਨ ਬਣਾਉਣ ਨਾਲ ਹੀ ਰਾਮ ਮੰਦਰ ਦਾ ਰਸਤਾ ਕੱਢਿਆ ਜਾ ਸਕਦਾ ਹੈ। ਉਹਨਾਂ ਨੇ ਪ੍ਰਧਾਨ ਮੰਤਰੀ ਤੋਂ ਮੰਗ ਕੀਤੀ ਕਿ GST ਲਈ ਰਾਤ ਨੂੰ ਸੰਸਦ ਖੁੱਲ੍ਹ ਸਕਦੀ ਹੈ ਤੇ ਮੰਦਰ ਨਿਰਮਾਣ ਦੇ ਕਾਨੂੰਨ ਬਣਾਉਣ ਵਿੱਚ ਕੀ ਮੁਸ਼ਕਲ ਹੈ। ਉਹਨਾਂ ਆਖਿਆ ਕਿ ਉਂਝ ਵੀ ਲੋਕਾਂ ਨੇ ਮੋਦੀ ਸਰਕਾਰ ਨੂੰ ਮੰਦਰ ਬਣਾਉਣ ਲਈ ਚੁਣਿਆ ਸੀ, 3 ਤਲਾਕ ਤੇ ਕਦਮ ਚੁੱਕਣ ਲਈ ਨਹੀਂ। ਉਹਨਾਂ ਆਖਿਆ ਕਿ ਜੇਕਰ ਰਾਮ ਮੰਦਰ ਤੇ ਕਾਨੂੰਨ ਨਹੀਂ ਬਣਦਾ ਤਾਂ ਇਹ ਸਮਝਿਆ ਜਾਣਾ ਚਾਹੀਦਾ ਕਿ ਰਾਮ ਜਨਮ ਭੂਮੀ ਤੇ ਮਸਜਿਦ ਬਣਾਉਣ ਦੀ ਸਾਜਿਸ਼ ਹੋ ਰਹੀ ਹੈ। ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਰਾਜਨੀਤਿਕ ਪਾਰਟੀਆਂ ਨੂੰ ਅਪੀਲ ਕੀਤੀ ਕਿ ਉਹ ਸਤਲੁਜ ਯਮੁਨਾ ਲਿੰਕ ਨਹਿਰ ਦੇ ਮੁੱਦੇ ਨੂੰ ਸੱਤਾ ਦੀ ਪੌੜੀ ਬਣਾ ਕੇ ਰਾਜਸੀ ਰੋਟੀਆਂ ਸੇਕਣ ਤੋਂ ਗੁਰੇਜ਼ ਕੀਤਾ ਜਾਵੇ। ਉਹਨਾਂ ਆਖਿਆ ਕਿ SYL ਦੇ ਪਾਣੀ ਦੀ 1 ਵੀ ਬੂੰਦ ਅਸੀਂ ਨਹੀਂ ਛੱਡਾਂਗੇ, ਇਹ ਸਾਡਾ ਸੰਕਲਪ ਹੈ। ਉਹਨਾਂ ਨੇ ਵਿਰੋਧੀ ਪੱਖ ਤੇ ਚੋਟ ਕਰਦਿਆਂ ਆਖਿਆ ਕਿ ਵਿਰੋਧੀ ਧਿਰ ਲਈ SYL ਦਾ ਮਤਲਬ ਅਤੇ ਮੰਤਰ ਸੱਤਾ ਯੂੰ ਲੂੰਗਾ ਮਤਲਬ ਹੈ ਤੇ ਵਿਰੋਧੀ ਧਿਰਾਂ ਲਈ SYL ਇੱਕ ਬੋਤਲ ਦੇ ਜਿੰਨ ਦੀ ਤਰ੍ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਆਖਿਆ ਕਿ ਗਾਂਧੀ ਪਰਿਵਾਰ ਵੱਲੋਂ ਸਿੱਖ ਕੌਮ ਤੇ ਕੀਤੇ ਜ਼ੁਲਮਾਂ ਨੂੰ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਆਖਿਆ ਕਿ ਕੈਪਟਨ ਅਮਰਿੰਦਰ ਸਿੰਘ ਨੇ ਕੂੜ ਪ੍ਰਚਾਰ ਕੀਤਾ ਕਿ ਪਿਛਲੇ ਸਮੇਂ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਘਟਨਾਵਾਂ ਲਈ ਅਕਾਲੀ ਸਰਕਾਰ ਜ਼ਿੰਮੇਵਾਰ ਹੈ। ਉਹਨਾਂ ਆਖਿਆ ਕਿ ਕੈਪਟਨ ਪੰਜਾਬ ਦੇ ਸਭ ਤੋਂ ਮਾੜੇ ਮੁੱਖ ਮੰਤਰੀ ਸਾਬਤ ਹੋਏ ਅਤੇ ਪੰਜਾਬ ਦੀ 70% ਨੌਜਵਾਨਾਂ ਨੂੰ ਨਸ਼ੇੜੀ ਆ ਕੇ ਸਾਰੀ ਦੁਨੀਆਂ ਵਿੱਚ ਪੰਜਾਬੀ ਨੌਜਵਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਉਹਨਾਂ ਆਖਿਆ ਕਿ ਕੈਪਟਨ ਅਮਰਿੰਦਰ ਸਿੰਘ ਨੇ ਝੂਠੀ ਸਹੁੰ ਖਾਧੀ ਤੇ ਅੱਜ ਤੱਕ ਕਿਸੇ ਵੀ ਵੱਡੇ ਨਸ਼ੇ ਤਸਕਰ ਨੂੰ ਨਹੀਂ ਫੜਿਆ। ਬਾਦਲ ਨੇ ਦੋਸ਼ ਲਾਇਆ ਕਿ ਕੈਪਟਨ ਤੇ ਉਸਦੇ ਮੰਤਰੀ ਸਰਕਾਰ ਦਾ ਖਜ਼ਾਨਾ ਖਾਲੀ ਦੱਸ ਕੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ ਤੇ ਕਾਂਗਰਸ ਸਰਕਾਰ ਵੱਲੋਂ ਰੱਖੇ ਬਜਟ ਸੈਸ਼ਨ ਦੌਰਾਨ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਨ ਵਾਲੀ ਇਸ ਸਰਕਾਰ ਖਿਲਾਫ 20 ਮਾਰਚ ਨੂੰ ਸਦਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਘਰਾਓ ਕੀਤਾ ਜਾਣਾ ਹੈ।
किसान मजदूरों दी करीब 200 जथेबंदियां ने लोक सभा दे चल रहे सैशन दौरान कर्जा माफ़ी का बिल ना लियाउण ते स्वामीनाथन कमिशन दीआं सिफारशां लागू ना किए जाण ते देश भर विच तिखे संघर्ष का सद्दा दिता है। केंद्र दी मोदी सरकार वल्लों पंजाब दे किसानां ते मजदूरां नाल धोखा किए जाण दा दोष लाउंदिआं महाराष्ट्र तो लोक सभा मैंबर राजू शैटी अते ऑल इंडिया किसान संघर्ष कोआर्डीनेशन कमेटी दे कन्वीनर ते यूपी दे साबका विधायक वीमी सिंह वीएम सिंह ने दोष लाया है कि केंद्र दी मोदी सरकार कारपोरेट दे हत्थां विच खेड रही है ते किसानां दीआं सबसिडियां खोईआं जा रहीआं हैं। फेडरेशन ऑफ इंडस्ट्रियल एंड कमर्शियल ऑर्गेनाइजेशन ने सूबा सरकार नूं अल्टीमेटम दिता है कि जेकर 31 मार्च तक उन्हां नूं वैट अते जीएसटी दे बकाए ना दिते तां समुची इंडस्ट्री वल्लों अणमिथे समें दी हड़ताल कीती जाएगी। पिछले कई महीनों तो इंडस्ट्री खास करके एक्सपोर्टरों नूं बकाया नहीं मिले जिस करके उन्हां दा कारोबार बंद होण किनारे पुज गया। जदों तो जीएसटी लागू होया इंडस्ट्री नूं केंद्र जां पंजाब सरकार वल्लों एक भी पैसा रिफंड ना होण करके उन्हां दा करोड़ों दा कारोबार रुक चुका है। अज दे प्रोग्राम विच बस इन्ना ही, कल फिर मिलांगे, तद तक सत श्री अकाल।